ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। PSSB ਕਲਰਕ ਦੇ ਰਿਜ਼ਲਟ ਆਊਟ ਹੋਣ ਤੋਂ ਬਾਅਦ ਹੁਣ ਸਟੂਡੈਂਟ ਵੇਟ ਵਿੱਚ ਹਨ ਕਿ ਇਸ ਦੀ ਟਾਈਪਿੰਗ ਟੈਸਟ ਕਦੋਂ ਹੋਵੇਗਾ ਅਤੇ ਇਸ ਦੀ ਟਾਈਪਿੰਗ ਟੈਸਟ ਲਈ ਕੱਟ ਆਫ ਕਿੰਨੀ ਰਹੇਗੀ। ਸਟੂਡੈਂਟ ਡਾਊਟ ਵਿੱਚ ਹਨ ਕਿ ਸਾਨੂੰ ਟਾਈਪਿੰਗ ਟੈਸਟ ਦੀ ਤਿਆਰੀ ਕਰਨੀ ਚਾਹੀਦੀ ਹੈ ਕਿ ਨਹੀਂ, ਕਿ ਇਸ ਦੀ ਮੈਰਿਟ ਲਿਸਟ ਜੋ ਫਾਈਨਲ ਕੱਟ ਆਫ ਰਹੇਗੀ ਉਹ ਕਿੰਨੀ ਰਹੇਗੀ ਫॉर ਟਾਈਪਿੰਗ ਟੈਸਟ, ਅਤੇ ਇਸ ਦੀ ਟਾਈਪਿੰਗ ਟੈਸਟ ਲਈ ਸੇਫ ਸਕੋਰ ਕਿੰਨਾ ਰਹੇਗਾ। ਦੋਸਤੋ, ਆਪਾਂ ਇਸ ਸੰਬੰਧੀ ਅੱਜ ਗੱਲ ਕਰਨ ਜਾ ਰਹੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਉੱਪਰ ਫਸਟ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਅਤੇ ਪੰਜਾਬ ਦੇ ਪੇਪਰਾਂ ਦੀ ਸਭ ਤੋਂ ਪਹਿਲਾਂ ਅਪਡੇਟ ਲੈਣ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੀਆਂ ਵੀਡੀਓ ਜਾਂ ਅਪਡੇਟਸ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੀਆਂ ਰਹਿਣ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਟੌਪਿਕ। ਦੋਸਤੋ, ਬਹੁਤ ਸਾਰੇ ਸਟੂਡੈਂਟ ਨੂੰ ਇੱਕ ਪ੍ਰੋਬਲਮ ਆ ਰਹੀ ਹੈ ਕਿ ਸਾਡੀ ਟਾਈਪਿੰਗ ਜੋ ਸਪੀਡ ਹੈਗੀ ਆ ਉਹ ਇੱਕ ਥਾਂ 'ਤੇ ਸਟਕ ਹੋ ਚੁੱਕੀ ਹੈ। ਕਈ ਸਟੂਡੈਂਟ ਦੀ 26-27 'ਤੇ ਰੁਕੀ ਹੋਈ ਹੈ ਅਤੇ ਬਹੁਤ ਸਾਰੇ ਸਟੂਡੈਂਟ ਦੀ 27-28 'ਤੇ ਰੁਕੀ ਹੋਈ ਹੈ ਅਤੇ ਉਹਨਾਂ ਦੀ ਸਪੀਡ ਹੁਣ ਇਸ ਤੋਂ ਜ਼ਿਆਦਾ ਇੰਪਰੂਵ ਨਹੀਂ ਹੋ ਰਹੀ ਹੈਗੀ। ਹੁਣ ਸਟੂਡੈਂਟ ਇਸ ਪ੍ਰੋਬਲਮ ਵਿੱਚ ਹਨ ਕਿ ਅਸੀਂ ਇਸ ਨੂੰ ਕਿਵੇਂ ਇਨਕਰੀਜ਼ ਕਰੀਏ। ਦੋਸਤੋ, ਮੈਂ ਇਸ ਸੰਬੰਧੀ ਪਹਿਲਾਂ ਇੱਕ ਵੀਡੀਓ ਅਪਲੋਡ ਕਰ ਚੁੱਕਿਆ ਹੈਗਾ, ਤੁਸੀਂ ਉਸ ਨੂੰ ਜਾ ਕੇ ਦੇਖ ਸਕਦੇ ਹੋ। ਆਪਾਂ ਉਸ ਵਿੱਚ ਪੂਰਾ ਡਿਸਕਸ਼ਨ ਕੀਤਾ ਹੈਗਾ ਕਿ ਆਪਾਂ ਟਾਈਪਿੰਗ ਟੈਸਟ ਦੀ ਸਪੀਡ ਨੂੰ ਕਿਵੇਂ ਇਨਕਰੀਜ਼ ਕਰ ਸਕਦੇ ਹਾਂ। ਉਸ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਦੋਸਤੋ, ਜੇ ਆਪਾਂ ਇਸ ਦੀ ਗੱਲ ਵੀ ਕਰੀਏ ਕਿ ਇਸ ਦੀ ਇਨਕਰੀਜ਼ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਦੋਸਤੋ, ਜੋ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ, ਤੁਸੀਂ ਬੈਕ ਸਪੇਸ ਦੀ ਯੂਜ਼ ਨਹੀਂ ਕਰਨਾ। ਜਿੰਨੀ ਘੱਟ ਤੋਂ ਘੱਟ ਹੋ ਸਕਦੀ ਹੈ ਤੁਸੀਂ ਬੈਕ ਸਪੇਸ ਦੀ ਯੂਜ਼ ਕਰਨਾ ਹੈਗਾ ਗਾ। ਦੋਸਤੋ, ਤੁਸੀਂ ਇਸ ਤਰੀਕੇ ਨੂੰ ਅਪਣਾ ਕੇ ਦੇਖੋ, ਤੁਹਾਡੀ ਸਪੀਡ ਜ਼ਰੂਰ ਇਨਕਰੀਜ਼ ਹੋਵੇਗੀ। ਅਤੇ ਜੋ ਸੈਕਿੰਡ ਗੱਲ ਹੈਗੀ ਹੈ, ਤੁਸੀਂ ਆਪਣੀ ਐਕੂਰੇਸੀ 'ਤੇ ਕੰਮ ਕਰਨਾ ਹੈਗਾ। ਤੁਸੀਂ ਆਪਣੀ ਸਪੀਡ ਵੱਲ ਧਿਆਨ ਨਾ ਦਿਓ, ਆਪਣੀ ਐਕੂਰੇਸੀ 'ਤੇ ਧਿਆਨ ਦਿਓ ਅਤੇ ਬੈਕ ਸਪੇਸ ਦੀ ਵਰਤੋਂ ਬਹੁਤ ਘੱਟ ਕਰੋ, ਭਾਵ ਕਿ ਨਾ ਦੇ ਬਰਾਬਰ ਕਰੋ। ਬਸ ਆਪਾਂ ਬੈਕ ਸਪੇਸ ਦੀ ਵਰਤੋਂ ਕਰਨੀ ਨਹੀਂ ਹੈਗੀ। ਜਿੰਨੀ ਤੁਸੀਂ ਬੈਕ ਸਪੇਸ ਦੀ ਯੂਜ਼ ਘੱਟ ਕਰੋਗੇ ਤੁਹਾਡੀ ਸਪੀਡ ਆਟੋਮੈਟਿਕ ਇਨਕਰੀਜ਼ ਹੋ ਜਾਵੇਗੀ। ਦੋਸਤੋ, ਤੁਸੀਂ ਸਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਇਹ ਪ੍ਰੋਬਲਮ ਕਿੰਨਾ ਨੂੰ ਆ ਰਹੀ ਹੈਗੀ। ਦੋਸਤੋ, ਨੈਕਸਟ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਦੀ ਐਕਸਪੈਕਟਡ ਕੱਟ ਆਫ ਫॉर ਟਾਈਪਿੰਗ ਟੈਸਟ ਲਈ ਕੀ ਰਹੇਗੀ। ਫॉर ਫਸਟ ਲਿਸਟ, ਜੋ ਲਿਸਟ ਪਹਿਲੀ ਵਾਰ ਆਵੇਗੀ ਉਸ ਵਿੱਚ ਟਾਈਪਿੰਗ ਟੈਸਟ ਦੀ ਕੱਟ ਆਫ ਕੀ ਰਹੇਗੀ। ਦੋਸਤੋ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਜਨਰਲ ਕੈਟਾਗਰੀ ਬੋਇਜ਼ ਅਤੇ ਗਰਲਜ਼ ਲਈ ਕੀ ਰਹੇਗੀ ਕੱਟ ਆਫ। ਜੋ ਮੁੰਡੇ ਹਨ ਉਹਨਾਂ ਦੇ ਜਿਨ੍ਹਾਂ ਦੇ ਨੰਬਰ 75 ਤੋਂ ਲੈ ਕੇ 77 ਦੇ ਵਿਚਕਾਰ ਹਨ, ਅਤੇ ਲੜਕੀਆਂ ਦੀ ਕੱਟ ਆਫ 72 ਤੋਂ ਲੈ ਕੇ 74। ਜਿਨ੍ਹਾਂ ਦੇ ਨੰਬਰ ਇਹਨਾਂ ਦੇ ਵਿਚਕਾਰ ਹੈਗੇ ਉਹਨਾਂ ਦੀ ਨਾਮ ਜੋ ਹੈਗਾ ਗਾ ਫਸਟ ਲਿਸਟ ਵਿੱਚ ਹੀ ਆਏਗਾ। ਉਹ ਆਪਣੀ ਟਾਈਪਿੰਗ ਟੈਸਟ ਦੀ ਤਿਆਰੀ ਪੂਰੀ ਰੱਖੋ, ਕਿਉਂਕਿ ਤੁਹਾਡਾ ਨੰਬਰ 100% ਆਏਗਾ, ਤੁਹਾਡਾ ਸਕੋਰ ਬਿਲਕੁਲ ਸੇਫ ਹੈਗਾ ਗਾ। ਅੱਗੇ ਆਪਾਂ ਗੱਲ ਕਰੀਏ OBC ਦੇ ਨੰਬਰ, ਜਿਨ੍ਹਾਂ ਦੇ ਮੁੰਡਿਆਂ ਦੇ ਨੰਬਰ ਹੈਗੇ ਨੇਗੇ 72 ਤੋਂ ਲੈ ਕੇ 74 ਅਤੇ ਕੁੜੀਆਂ ਦੇ ਹੈਗੇ ਨੇਗੇ 69 ਤੋਂ ਲੈ ਕੇ 71। ਇਹਨਾਂ ਦਾ ਸੇਫ ਸਕੋਰ ਹੈਗਾ। ਤੁਸੀਂ ਆਪਣੀ ਟਾਈਪਿੰਗ ਟੈਸਟ ਦੀ ਤਿਆਰੀ ਪੂਰੀ ਰੱਖੋ। ਨੈਕਸਟ ਆਪਾਂ ਗੱਲ ਕਰੀਏ SC ਦੀ। SC ਮੁੰਡੇ ਅਤੇ ਕੁੜੀਆਂ ਦੀ। ਮੁੰਡਿਆਂ ਦੇ ਜਿਹਨਾਂ ਦੇ ਨੰਬਰ ਹੈਗੇ ਨੇਗੇ 68 ਤੋਂ ਲੈ ਕੇ 72 ਅਤੇ ਕੁੜੀਆਂ ਦੇ 65 ਤੋਂ ਲੈ ਕੇ 67 ਵਿੱਚ ਹਨ। ਇਹਨਾਂ ਦੇ
ਸਕੋਰ ਬਿਲਕੁਲ ਸੇਫ ਹੈਗਾ। ਤੁਸੀਂ ਆਪਣੀ ਟਾਈਪਿੰਗ ਦੀ ਟੈਸਟ ਦੀ ਤਿਆਰੀ ਹੈਗੀ ਜੋ 100% ਰੱਖੋ, ਤੁਹਾਡਾ ਨਾਮ ਫਸਟ ਲਿਸਟ ਵਿੱਚ ਹੀ ਆਵੇਗਾ ਅਤੇ ਜੋ ਸੈਕਿੰਡ ਲਿਸਟ ਵੀ ਇਹਦੇ ਆਵੇਗੀ 100% ਆਵੇਗੀ। ਇਸ ਤੋਂ ਜੋ ਜਿਨ੍ਹਾਂ ਦੇ ਨੰਬਰ 2 ਤੋਂ 4 ਨੰਬਰ ਘੱਟ ਹਨ, ਉਹ ਵੀ ਆਪਣੀ ਟਾਈਪਿੰਗ ਦੀ ਤਿਆਰੀ ਰੱਖਣ, ਉਹਨਾਂ ਦਾ ਨਾਮ ਵੀ ਜ਼ਰੂਰ ਆਵੇਗਾ, ਉਹਨਾਂ ਦਾ ਨਾਮ ਸੈਕਿੰਡ ਲਿਸਟ ਵਿੱਚ ਜ਼ਰੂਰ ਆਵੇਗਾ। ਭਾਵ ਕਿ ਆਪਾਂ ਮੰਨ ਕੇ ਚੱਲੀਏ ਕਿ ਜਿਸ ਦੇ ਨੰਬਰ 70 ਤੋਂ ਪਲੱਸ ਹਨ, ਉਹ ਚਾਹੇ ਮੁੰਡਾ ਜਾਂ ਕੁੜੀ ਹੈ, ਕਿਸੇ ਵੀ ਕੈਟਾਗਰੀ ਨਾਲ ਹਨ, ਉਸ ਦਾ ਸਕੋਰ ਸੇਫ ਹੀ ਹੈਗਾ ਗਾ। ਉਹ ਆਪਣੀ ਟਾਈਪਿੰਗ ਦੀ ਤਿਆਰੀ ਫੁੱਲ ਰੱਖੋ, ਤੁਹਾਡਾ ਨਾਮ ਜ਼ਰੂਰ ਆਵੇਗਾ, ਚਾਹੇ ਵੇਟਿੰਗ 'ਚ ਆ ਜਾਏ ਪਰ ਆਊਗਾ ਜ਼ਰੂਰ। ਜਿਨ੍ਹਾਂ ਦੇ ਵੀ ਮਾਰਕਸ 70 ਤੋਂ ਲੈ ਕੇ 72 ਵਿੱਚ ਹਨ, ਉਹ ਆਪਣੀ ਟਾਈਪਿੰਗ ਦੀ ਤਿਆਰੀ 100% ਰੱਖਣ। ਦੋਸਤੋ, ਤੁਸੀਂ ਸਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰੋ ਕਿ ਤੁਹਾਡੇ ਨੰਬਰ ਕਿੰਨੇ ਹਨ ਅਤੇ ਤੁਹਾਡੀ ਕੈਟਾਗਰੀ ਕਿਹੜੀ ਹੈਗੀ ਹੈ। ਤੁਸੀਂ ਜ਼ਰੂਰ ਸ਼ੇਅਰ ਕਰਨਾ ਸਭ ਨੇ ਕਿ ਤੁਹਾਡੇ ਨੰਬਰ ਕਿੰਨੇ ਨੇ ਅਤੇ ਤੁਹਾਡੀ ਕੈਟਾਗਰੀ ਕਿਹੜੀ ਹੈਗੀ। ਦੋਸਤੋ, ਨੈਕਸਟ ਆਪਾਂ ਗੱਲ ਕਰੀਏ ਇਸ ਦੀ ਟਾਈਪਿੰਗ ਟੈਸਟ ਦੀ ਡੇਟ, ਕਿ ਇਸ ਦਾ ਜੋ ਟੈਸਟ ਹੈਗਾ ਗਾ ਕਦੋਂ ਤੱਕ ਹੋ ਸਕਦਾ ਹੈਗਾ ਗਾ। ਦੋਸਤੋ, ਇਸ ਦੀ ਜੋ ਟਾਈਪਿੰਗ ਟੈਸਟ ਹੈਗੀ ਹੈ ਉਹ ਅਪ੍ਰੈਲ ਵਿੱਚ ਜਾਂ ਮਈ ਦੇ ਫਸਟ ਵੀਕ ਹੋਣ ਦੇ ਪੂਰੇ ਚਾਂਸ ਹਨ। ਭਾਵ ਕਿ ਤੁਹਾਡੇ ਕੋਲ 1 ਤੋਂ 1.5 ਮਹੀਨਾ ਹੈਗਾ, ਤੁਸੀਂ ਇਸ ਦੀ ਤਿਆਰੀ ਕਰ ਸਕਦੇ ਹੈਗੇ ਹੋਗੇ। ਤੁਹਾਡੀ ਜੋ ਟਾਈਪਿੰਗ ਟੈਸਟ ਹੈਗੀ ਅਪ੍ਰੈਲ ਜਾਂ ਮਈ ਦੇ ਫਸਟ ਵੀਕ ਹੋਣ ਦੇ ਪੂਰੇ ਚਾਂਸ ਨੇਗੇ। ਤੁਸੀਂ ਆਪਣੀ ਤਿਆਰੀ ਪੂਰੀ ਰੱਖੋ, ਕਿਉਂਕਿ ਹੁਣ ਬਹੁਤ ਜ਼ਿਆਦਾ ਟਾਈਮ ਨਹੀਂ ਬਚਿਆ ਹੈਗਾ ਗਾ। 1 ਤੋਂ 1.5 ਮਹੀਨਾ ਹੀ ਹੈਗਾ ਗਾ। ਜਿੰਨੀ ਤੁਸੀਂ ਤਿਆਰੀ ਕਰ ਸਕਦੇ ਹੋ ਉਨੀ ਕਰੋ। ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਰਹੀ ਹੈ ਟਾਈਪਿੰਗ ਟੈਸਟ ਵਿੱਚ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਮੈਂ ਉਸਦਾ ਜ਼ਰੂਰ ਰਿਪਲਾਈ ਕਰਾਂਗਾ। ਦੋਸਤੋ, ਅਗਰ ਇਸ ਸੰਬੰਧੀ ਹੋਰ ਵੀ ਕੋਈ ਅਪਡੇਟ ਆਉਂਦੀ ਹੈ ਆਪਾਂ ਤੁਹਾਡੇ ਤੱਕ ਜਲਦੀ ਤੋਂ ਜਲਦੀ ਸ਼ੇਅਰ ਕਰਾਂਗੇ। ਦੋਸਤੋ, ਇਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।